अमृत नाम निदान है।
भरपूर है, कर ही मैं है अमृत भरपूर है, कर ही मैं है अमृत भरपूर है। मन मुखा साधन पाया, मन मुखा साधन पाया, मन मुखा साधन पाया, मन मुखा साधन पाया। कर ही मैं है अमृत भरपूर है, कर ही मैं है अमृत भरपूर है। मन मुखा साधन पाया, मन मुखा साधन पाया, मन मुखा साधन पाया, मन मुखा साधन पाया। कर ही मैं है अमृत भरपूर है, जो कस तोरी मृग न जाने, जो कस तोरी मृग न जाने। परम दा परम खुदाया, परम दा परम खुदाया, परम दा परम खुदाया, परम बुलाया। कर ही मैं अमृत भरपूर है, कर ही मैं अमृत भरपूर है। मन मुखा साध न पाया, मन मुखा साध न पाया, मन मुखा साध न पाया, मन मुखा साध न पाया। कर ही मैं है अमृत भरपूर है। साध साध संगा।
इष्ट सुहृत हाल समेरो कहिए तबीरत हाल समेरो कहिए तबीर हाल समेरो रूप है खाल खाल समेरो रूप है खाल प्रगटे खालसा परमात्म की मां प्रगटे खालसा परमात्म की मां खालसा अकाल उड़ग की फौज खालसा अकाल उड़ग की फौज प्रगटे परमात्म की मां प्रगटे खालसा परमात्म की मां खालसा मेरो रूप है खास खालसा मेरो रूप है खास जब लग खालसा रहने आरा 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 जब लग तेज दियो मैं सारा तब लग तेज दियो मैं सारा फाल समेरो रूप है जब एक है विपरण की रीत जब एक है विपरण की रीत मैं ना करूं इनकी प्रतीत मैं ना इनकी प्रतीत खालसा मेरो रूप है खालसा मेरो रूप है खालस में हूँ करूँ निवास खालस में हूँ करूँ निवास में हूँ।
खालसा अकाल पुरख की फाल, अकाल पुरख की फाल, आ गया पही अकाल की तब चलायो पंख। खालसा अकाल पुरख की फौज तब चलायो पंख। सब सिखन को हुक्म है, सब सिखन को हुक्म है, गुरु मान्यो ग्रंथ, गुरु मान्यो ग्रंथ। खालसा अकाल पुरख की फौज, जागत जोत जपे निस्वासुर, व्रत गौर मणि मठ भूल न माने, तीर्थ दान दया तप संयम, एक बिना न एक पछाने, पूरन जोत जगे घट में, न खालस जाए। खालसा अकाल पुरख की प्रगटे ओ खालसा परमात्म की मौज, जब लग खालसा है न्यारा तब लग तेज दियो मैसा, जब ये गहें विपरण की रीत मैं ना करूं इन दीप ते। साहिबे कमाल दशमेश पिता साहिब श्री गुरु गोविंद सिंह जी महाराज केसगढ़ के दीवान दे विच कीर्तन हो रहा है। संगतां विशेष तौर दे उपर विसाखी नूं मनाउण दे वास्ते दूरों दूरों आईआं ने, कई महीनों तो यह तैयारी चल रही है। हिंदुस्तान के हर कोने तो सिख अज आनंदपुर साहब पहुंचे, क्योंकि गुरु ने संगतां नूं थां थां ते चिट्ठियां लिख के स्नेहे भेज के बुलाया, ते नाले तकीद की कि इस विसाखी के उपर कुछ नवा प्रोग्राम उलीकना। संगतां विच बड़ा उत्साह, परिवारों के समेत सैकड़े मीलों का पेंडा तय करद्या होया गुरु नूं प्यार करन वाले आनंदपुर साहब पहुंचे ने। जिस घड़ी की उड़ीक है कि अज गुरु ने कोई नवा प्रोग्राम देना, संगत उड़ीक कर रही है, पर गुरु जी अजे सामने नहीं आए। कीर्तन हो रहा, संगत कीर्तन का आनंद मान रही ने, पर हर एक दे मन में उड़ीक है कि कदों गुरु जी बाहर आ। हर एक दे मन में तांग है, नजर स्टेज वाले पासे लगिया हुई ने कि गुरु जी कदों बाहर आ, कदों आ गए दर्शन में।
ਸੰਕਾ ਬੇਬਲ ਹੋ ਰਹੀਆਂ ਨੇ। ਕੀਰਤਨ ਦੀ ਸਮਾਪਤੀ ਹੋਈ। ਗੁਰੂ ਜੀ ਜਿੱਥੇ ਦੀਵਾਨ ਸਜਿਆ ਪਿੱਛੇ ਇੱਕ ਸ਼ਮਿਆਨਾ ਲਗਾਇਆ, ਤੰਬੂ ਲਗਾਇਆ, ਇੱਕ ਤੰਬੂ ਵਿੱਚ ਬੈਠੇ ਨੇ। ਕੀ ਕਰ ਰਹੇ ਨੇ ਵਾਹਿਗੁਰੂ ਜਾਣੇ, ਪਰ ਸੰਗਤਾਂ ਦੀ ਉਡੀਕ ਜਿਹੜੀ ਹੈ ਪਲ ਪਲ ਵਿਆਕਲ ਹੁੰਦੀਆਂ ਜਾ ਰਹੀਆਂ ਸੰਗਤਾਂ ਕਿ ਗੁਰੂ ਜੀ ਕਦੋਂ ਬਾਹਰ ਆ। ਅਸੀਂ ਇੰਨੇ ਦੁਰਾਡਿਆਂ ਤੋਂ ਦੂਰੋਂ ਚੱਲ ਕੇ ਆਏ ਹਾਂ ਕਿ ਗੁਰੂ ਦੇ ਦਰਸ਼ਨ ਕਰਾਂਗੇ ਜਾ ਕੇ। ਪਤਾ ਨਹੀਂ ਅੱਜ ਕੀ ਗੱਲ ਹੈ ਕਿ ਗੁਰੂ ਜੀ ਸਨਮੁੱਖ ਨਹੀਂ ਹੋ ਰਹੇ, ਸਾਹਮਣੇ ਨਹੀਂ ਆਏ। ਅੱਜ ਗੁਰੂ ਜੀ ਕਦੋਂ ਆਉਣਗੇ, ਆਖਰ ਉਹ ਵੇਲਾ ਆਇਆ। ਗੁਰੂ ਪਾਤਸ਼ਾਹ ਅੱਜ ਜਦੋਂ ਸਟੇਜ ਦੇ ਉੱਪਰ ਸੰਗਤਾਂ ਨੂੰ ਸਨਮੁੱਖ ਹੋਏ ਨੇ, ਸੰਬੋਧਨ ਹੋਏ ਨੇ, ਅੱਜ ਚਿਹਰੇ ਦੇ ਉੱਪਰ ਵੱਖਰਾ ਜਲਾਲ ਹੈ। ਚਿਹਰਾ ਅੱਜ ਵੀਰ ਰਸ ਦੇ ਨਾਲ ਦਗਦਗ ਕਰ ਰਿਹਾ, ਚਿਹਰੇ ਤੇ ਲਾਲੀ ਹੈ, ਮੁਖੜੇ ਦੇ ਉੱਪਰ ਜੋਸ਼ ਹੈ। ਅੱਜ ਕੇਵਲ ਜੋਸ਼ ਹੀ ਨਹੀਂ, ਹੱਥ ਦੇ ਵਿੱਚ ਨੰਗੀ ਕਿਰਪਾਨ ਵੀ ਹੈ ਜਿਹੜੀ ਹਮੇਸ਼ਾ ਮਿਆਨ ਦੇ ਵਿੱਚ ਹੋਇਆ ਕਰਦੀ ਹੈ। ਜਦੋਂ ਗੁਰੂ ਜੀ ਬਾਹਰ ਆਏ, ਸੱਜੇ ਹੱਥ ਦੇ ਨਾਲ ਗੁਰੂ ਪਾਤਸ਼ਾਹ ਨੇ ਸ੍ਰੀ ਸਾਹਿਬ ਨੂੰ ਉੱਚੀ ਕਰਕੇ ਆਵਾਜ਼ ਦਿੱਤੀ। ਸੰਗਤਾਂ ਇੰਤਜ਼ਾਰ ਕਰ ਰਹੀਆਂ ਨੇ ਕਿ ਅੱਜ ਗੁਰੂ ਪਾਤਸ਼ਾਹ ਪਤਾ ਨਹੀਂ ਕੀ ਪ੍ਰੋਗਰਾਮ ਦੇਣਗੇ, ਪਰ ਗੁਰੂ ਪਾਤਸ਼ਾਹ ਅੱਜ ਉੱਚੀ ਆਵਾਜ਼ ਦੇ ਵਿੱਚ ਕੋਈ ਅੱਜ ਗੁਰੂ ਨਾਨਕ ਦੇ ਘਰ ਦੀ ਗੱਲ ਦੀ ਵਿਆਖਿਆ ਨਹੀਂ ਕਰ ਰਹੇ, ਕੋਈ ਸ਼ਬਦ ਦੀ ਵਿਆਖਿਆ ਨਹੀਂ ਹੋ ਰਹੀ। ਅੱਜ ਹੱਥ ਵਿੱਚ ਤਲਵਾਰ ਪਕੜੀ ਹੋਈ ਹੈ, ਕਿਰਪਾਨ ਪਕੜੀ ਹੱਥ ਵਿੱਚ, ਆ ਕੇ ਕੋਈ ਉਪਦੇਸ਼ ਨਹੀਂ ਦਿੱਤਾ, ਸੰਗਤ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ ਨੇ ਕਿ ਸੰਗਤ ਜੀ ਤੁਸੀਂ ਗੁਰੂ ਨਾਨਕ ਨੂੰ ਪਿਆਰ ਕਰਨ ਵਾਲੇ ਹੋ, 10 ਪਾਤਸ਼ਾਹੀਆਂ ਤੱਕ ਤੁਸੀਂ ਗੁਰੂ ਨਾਨਕ ਨੂੰ ਪਿਆਰ ਕੀਤਾ, ਅੱਜ ਕਿਸੇ ਪਿਆਰ ਵਾਲੇ ਦੇ ਸਿਰ ਦੀ ਲੋੜ। ਸੰਗਤਾਂ ਹੈਰਾਨ ਹੋ ਗਈਆਂ ਕਿ ਗੁਰੂ ਪਾਤਸ਼ਾਹ ਜੀ ਕਹਿ ਕੀ ਰਹੇ ਨੇ। ਅੱਗੇ ਤੇ ਕੋਈ ਨਾ ਕੋਈ ਸਾਨੂੰ ਆਤਮਕ ਉਪਦੇਸ਼ ਕਰਦੇ ਸਨ, ਕੋਈ ਗੁਰਬਾਣੀ ਦੀ ਗੱਲ ਕਰਿਆ ਕਰਦੇ ਸਨ, ਬਾਣੀਆਂ ਕਹਾਣੀਆਂ ਸੁਣਾਇਆ ਕਰਦੇ ਸਨ, ਪਰ ਅਜੇ ਕੀ ਗੁਰੂ ਪਾਤਸ਼ਾਹ ਅੱਜ ਮੰਗ ਕੀ ਕਰ ਰਹੇ ਨੇ। ਸਾਰੇ ਚੁੱਪ ਕਰਕੇ ਬਿਲਕੁਲ ਖਾਮੋਸ਼ੀ ਹੋ ਗਈ। ਗੁਰੂ ਪਾਤਸ਼ਾਹ ਨੇ ਕੁਝ ਪਲ ਰੁਕ ਕੇ ਫਿਰ ਆਵਾਜ਼ ਦਿੱਤੀ, ਕਹਿਣ ਲੱਗੇ ਕਿ ਮੈਨੂੰ ਇੱਕ ਸਿੱਖ ਦੇ ਸਿਰ ਦੀ ਲੋੜ ਅੱਜ, ਕਿਉਂਕਿ ਹਿੰਦੁਸਤਾਨ ਦੀ ਤਕਦੀਰ ਨੂੰ ਬਦਲਣ ਦੇ ਵਾਸਤੇ, ਗੁਲਾਮੀ ਦੇ ਸੰਗਲ ਕੱਟਣ ਦੇ ਵਾਸਤੇ, ਗੁਲਾਮੀ ਦੀ ਜੰਜੀਰਾਂ ਨੂੰ ਤੋੜਨ ਦੇ ਵਾਸਤੇ ਅੱਜ ਕੋਈ ਨਹੀਂ ਤਰੇ, ਅੱਜ ਕੋਈ ਨਹੀਂ ਉੱਠਿਆ। ਇੱਕ ਦੂਜੇ ਵੱਲ ਵੇਖਣ ਲੱਗ ਪਏ, ਕਹਿਣ ਲੱਗੇ ਅੱਜ ਗੁਰੂ ਪਾਤਸ਼ਾਹ ਅੱਜ ਕੈਸੀ ਅਜੀਬ ਮੰਗ ਕਰ ਰਹੇ ਨੇ, ਅੱਜ ਤੱਕ ਕਦੇ ਐਸਾ ਨਹੀਂ ਹੋਇਆ, 9 ਪਾਤਸ਼ਾਹੀਆਂ ਤੱਕ ਤਾਂ ਕਦੇ ਵੀ ਕਿਸੇ ਨੇ ਇਹ ਨਹੀਂ ਕਿਹਾ ਕਿ ਮੈਨੂੰ ਇੱਕ ਸਿੱਖ ਦੇ ਸਿਰ ਦੀ ਲੋੜ। ਅੱਜ ਸੰਗਤਾਂ ਸੋਚਾਂ ਵਿੱਚ ਪੈ ਗਈਆਂ, ਸੋਚਣ ਲੱਗ ਗਏ ਕਿ ਗੁਰੂ ਪਾਤਸ਼ਾਹ ਪਤਾ ਨਹੀਂ ਅੱਜ ਕਿਹੜੀ ਖੇਡ ਖੇਡਣਾ ਚਾਹੁੰਦੇ ਨੇ। ਫਿਰ ਤੀਜੀ ਵਾਰ ਗੁਰੂ ਪਾਤਸ਼ਾਹ ਨੇ ਫਿਰ ਆਵਾਜ਼ ਦਿੱਤੀ, ਕਹਿਣ ਲੱਗੇ ਕਿ ਭਾਈ ਜੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਉਣਾ, ਜੇ ਗੁਲਾਮੀ ਦੀ ਜੰਜੀਰਾਂ ਨੂੰ ਕੱਟਣਾ ਹੈ, ਜਾਂ ਫਿਰ ਇਸੇ ਤਰ੍ਹਾਂ ਗੁਲਾਮ ਰਹਿਣਾ ਹੈ, ਗੁਲਾਮੀ ਦੇ ਸੰਗਲਾਂ ਨੂੰ ਗਲ ਵਿੱਚ ਪਾ ਕੇ ਰੱਖਣਾ, ਅਗਰ ਹਿੰਦੁਸਤਾਨ ਨੂੰ ਆਜ਼ਾਦ ਕਰਾਉਣਾ ਹੈ ਤੇ ਕੁਰਬਾਨੀ, ਇਹ ਜੋ ਕਿਰਪਾਨ ਹੈ, ਇਹ ਜੋ ਸ੍ਰੀ ਸਾਹਿਬ ਹੈ, ਇਹ ਅੱਜ ਖੂਨ ਮੰਗਦੀ ਹੈ, ਕਿਉਂਕਿ ਇਹਦੀ ਪਿਆਸ ਤਾਂ ਮਿਟੇਗੀ ਜੇ ਕੋਈ ਆ ਕੇ ਆਪਣਾ ਸਿਰ ਦੇਵੇ। ਭਾਈ ਦਇਆ ਸਿੰਘ ਜੀ ਜੋ ਅਜੇ ਸਿੰਘ ਨਹੀਂ ਬਣੇ, ਭਾਈ ਦਇਆ ਰਾਮ ਜੀ,
उठ के खड़े हुए हाथ जोड़ के बेनती की, सच्चे पातशाह ये सिर तुहाडा है, मैं तुहाडे कोलों ये सुखिया है, मैं तुहाडा ही उपदेश धारण किया कि सिर तुहाडा है, सीस हाजर है। गुरु पातशाह ने कोई गल नहीं की, बांह तू पकड़िया, अंदर जिथे तंबू लग्या होया शमियाना लग्या है कनात दे विच लैके जांदे, कुछ पल अंदर रहे ने, हुण दूजी बार गुरु पातशाह बाहर आए, पर जदों दूजी बार आए ने ते एक होर वखरी हैरान करन वाली गल है कि जो कृपाण है खून दे नाल लिबड़ी होई है, कृपान नूं खून दे नाल लिबड़िया होया वेख के कई तां घबराए, पर बहुते जिहड़े सन वो अड़ोर बैठे रहे, कोई गल नहीं गुरु, जो गुरु नूं भावे, जो गुरु की मर्जी। गुरु पातशाह ने फिर आके कहा कि मैनूं एक सिख दे सिर की होर लोड़ है, कोई उठे। भाई धर्मचंद जी उठे जो दिल्ली हस्तनापुर तो सन, गुरु पातशाह ने उन्होंने भी अंदर लैके गए, कुछ पलों बाद फिर बाहर आए ने, तो फिर खून के नाल लिबड़ी हुई कृपाण हाथ में है, एक सिख के सिर की होर मंग की है। इस तरह पांच बार होया, तो पांच बार दे विच भाई हिम्मत सिंह, भाई मोहकम चंद, भाई साहब चंद के पंजे आए, क्योंकि अज इम्तिहान का दिन है, तो जदों इम्तिहान होंदा है तो जिहड़ा विद्यार्थी होंदा उन्हें नहीं कोई पता होंदा कि अज मेरे उपर किहड़ा सवाल पैना है, अज मेरे उस्ताद ने, मेरे टीचर ने, अज मेरे अध्यापक ने मैनू की पूछना है, मेरे वास्ते केड़े केड़े सवाल तैयार के करके रखे ने, यह केवल उस्ताद जानता है। सिख भी अज इम्तिहान की घड़ी दे विच ने, कुछ तो गुरु के पाने विच बैठे ने, कोई गल नहीं, जे गुरु ने पांच सिखां नूं अंदर लिजा के मार दिता होगा, पता नहीं मार दिता होगा क्योंकि खून के नाल भिजी हुई तलवार बाहर लैके आए ने, अंदाजा तो यही है कि मार दिता होगा, अडोल बैठे ने, पर कुछ जड़े मन तो थोड़े जे कच्चे ने, मेरे वर्गे जड़े थोड़े दिल के कमजोर ने, वो उठ के भी खिसकना शुरू हो गए, कहन लगे पता नहीं हुण पंजां दी जान ते लै चुके ने, हुण ये ना हो कि सानू एक एक नूं फड़ फड़ के जे असी ना उठे तो गुरु पातशाह कितें स्टेज तों थले ना उतरा, अगे तो इतने कड़ाह प्रसाद वरत्या करता सी, इहने पता अज कृपाण वरतनी है, पर हुण गुरु पातशाह पंजां तों बाद बाहर नहीं आए, काफी समा गुरु पातशाह अंदर उस तंबू दे विच, उस शमियाने दे विच गुजारिया, संगतां बार फिर उड़ीक रही ने कि पता नहीं अज गुरु जी की कौतक कारण, कोई समझ नहीं आ रही। कुछ पल दे बाद जिन्हां नूं पंज, भाई दया राम नूं, भाई धर्मचंद नूं, भाई हिम्मत राय नूं, भाई मोहकम चंद, भाई साहब चंद नूं अंदर लैके गए सन, हुण बाहर लैके आए उन्हां नूं, पर बिल्कुल वखरे स्वरूप दे विच। आज में आप जी देख रहे हो ना सन्मुख, साढ़े विच ने भी, पर अज जदों गुरु का बाणा पहने ना तो इंज महसूस होता कि जिवें गुरु पातशाह साढ़े सन्मुख पंजां दे रूप दे विच दर्शन बख्श कर रहे हैं, क्योंकि गुरु पातशाह ने जदों नंदेड़ दे विच गुरु ग्रंथ साहिब नूं गुरगद्दी दित्ती ने, तो पातशाह नूं सिखां ने बेनती की पातशाह असीं तुहाडे दर्शन किवें करांगे, तो गुरु पातशाह ने कहा कि जदों तैयार बार तैयार खालसा पंजां दे रूप दे विच मैं तुहाडे सन्मुख होवांगा
ਉਹਨਾਂ ਦੇ ਵਿੱਚ ਤੁਹਾਨੂੰ ਮੇਰੇ ਦਰਸ਼ਨ ਹੋਣਗੇ। ਗੁਰੂ ਪਾਤਸ਼ਾਹ ਤਿਆਰ ਬਾਰ ਤਿਆਰ ਕਰਕੇ ਸਿਰਾਂ ਦੇ ਉੱਪਰ ਸੋਹਣੇ ਦਸਤਾਰੇ ਸੱਜੇ ਹੋਏ ਨੇ, ਨੀਲੇ ਵਸਤਰ ਪਹਿਨੇ ਹੋਏ ਨੇ ਅਤੇ ਕਿਰਪਾਨਾਂ ਵੱਡੀਆਂ ਧਾਰਨ ਕੀਤੀਆਂ ਹੋਈਆਂ ਨੇ, ਸਿਰ ਦੇ ਉੱਪਰ ਚੱਕਰ ਸਜਾਏ ਹੋਏ ਨੇ, ਕਮਰ ਕੱਸੇ ਤਿਆਰ ਬਰ ਤਿਆਰ ਸਿੰਘ ਜਦੋਂ ਸਨਮੁੱਖ ਹੋਏ ਤੇ ਸੰਗਤ ਦੀ ਹੈਰਾਨੀ ਹੋਰ ਵੀ ਵੱਧ ਕੇ ਕਹਿਣ ਲੱਗੇ ਕਿ ਇਹ ਕੀ ਹੋਇਆ। ਗੁਰੂ ਪਾਤਸ਼ਾਹ ਨੇ ਜੇ ਇੰਝ ਹੀ ਕਰਨਾ ਸੀ ਅਸੀਂ ਕਿਉਂ ਨਾ ਚਲੇ ਗਏ। ਖੈਰ ਇਮਤਿਹਾਨ ਦੀ ਘੜੀ ਸੀ, ਸਮਾਂ ਸੀ। ਸੋ ਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਪੰਜਾਂ ਨੂੰ ਤਿਆਰ ਬਰ ਤਿਆਰ ਕਰਕੇ ਜਦੋਂ ਸਨਮੁੱਖ ਲਿਆਂਦਾ ਤੇ ਫਿਰ ਸਭ ਨੂੰ ਇਹ ਉਪਦੇਸ਼ ਦਿੱਤਾ ਕਿ ਅੱਜ ਤੋਂ ਬਾਅਦ ਹਰ ਸਿੱਖ ਜੋ ਹੈ, ਜੋ ਗੁਰੂ ਨਾਨਕ ਨਾਮ ਲੇਵਾ ਸਿੱਖ ਹੈ, ਜੋ ਗੁਰੂ ਨਾਨਕ ਦੇ ਉੱਪਰ ਟੇਕ ਰੱਖਦਾ, ਆਪਣੀ ਓਟ ਰੱਖਦਾ, ਉਹ ਹੁਣ ਅੰਮ੍ਰਿਤ ਪਾਨ ਕਰੇ। ਕਿਉਂਕਿ ਇਸ ਤੋਂ ਪਹਿਲਾਂ ਚਰਨ ਪੌਲ ਦਿੱਤੀ ਜਾਂਦੀ ਸੀ, ਹੁਣ ਅੰਮ੍ਰਿਤ ਦੀ ਪੌਲ, ਖੰਡੇ ਦੀ ਪੌਲ ਮਿਲੇਗੀ। ਕੋਈ ਸਾਡਾ ਆਪਣਾ ਸੋਰਸ ਨਹੀਂ। ਉਸ ਵੇਲੇ ਦਾ ਜੋ ਸਰਕਾਰੀ ਰਿਪੋਰਟਰ ਸੀ ਉੱਥੇ ਦਿੱਲੀ ਦਰਬਾਰ ਵਜੋਂ ਭੇਜਿਆ ਹੋਇਆ, ਉਸਦੇ ਅੰਦਾਜ਼ੇ ਮੁਤਾਬਕ ਕਹਿੰਦੇ ਨੇ ਕਿ 80,000 ਦਾ ਕੱਟ ਸੀ ਉਸਦੇ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਨੇ ਉਸ ਦਿਨ, ਕਿਉਂਕਿ ਫਿਰ ਗੁਰੂ ਪਾਤਸ਼ਾਹ ਨੇ ਜਥੇ ਬਣਾ ਕੇ ਅੰਮ੍ਰਿਤ ਦੀ ਦਾਤ ਵਰਤਾਈ। ਪਰ ਇੱਕ ਗੱਲ ਦਾ ਖਿਆਲ ਰੱਖਣਾ, ਗੁਰੂ ਪਾਤਸ਼ਾਹ ਨੇ ਜਦੋਂ ਪੰਜਾਂ ਨੂੰ ਦਾਤ ਬਖਸ਼ਿਸ਼ ਕੀਤੀ ਨਾ, ਇਹ ਸਮਝਣ ਵਾਲਾ ਨੁਕਤਾ ਜੀ, ਤੇ ਗੁਰੂ ਪਾਤਸ਼ਾਹ ਨੇ ਆਪ ਹੱਥ ਜੋੜ ਕੇ ਫਿਰ ਖੜੇ ਹੋ ਗਏ ਉਹਨਾਂ ਦੇ ਪੰਜਾਂ ਦੇ ਸਨਮੁੱਖ, ਕਹਿਣ ਲੱਗੇ ਕਿ ਖਾਲਸਾ ਜੀ ਹੁਣ ਮੇਰੇ ਉੱਪਰ ਬਖਸ਼ਿਸ਼ ਕਰੋ, ਹੁਣ ਮੈਨੂੰ ਵੀ ਆਪਣੇ ਵਰਗਾ ਬਣਾਓ, ਕਿਉਂਕਿ ਮੇਰੇ ਵਿੱਚ ਤੁਹਾਡੇ ਵਿੱਚ ਹੁਣ ਕੋਈ ਫਰਕ ਨਹੀਂ, ਮੈਂ ਤੁਹਾਨੂੰ ਆਪਣਾ ਰੂਪ ਬਣਾਇਆ, ਹੁਣ ਤੁਸੀਂ ਮੈਨੂੰ ਆਪਣਾ ਰੂਪ ਬਣਾਓ, ਮੈਂ ਤੁਹਾਨੂੰ ਆਪਣਾ ਰੂਪ ਦਿੱਤਾ ਹੈ, ਹੁਣ ਤੁਸੀਂ ਮੇਰੇ ਉੱਪਰ ਕਿਰਪਾ ਕਰੋ, ਤੁਸੀਂ ਮੈਨੂੰ ਆਪਣਾ ਰੂਪ ਬਣਾਓ। ਪੰਜੇ ਇੱਕ ਦੂਜੇ ਵੱਲ ਵੇਖਣ ਲੱਗੇ ਕਿ ਗੁਰੂ ਜੀ ਕਹਿ ਕੀ ਰਹੇ ਨੇ, ਇਹ ਕਿੰਝ ਹੋ ਸਕਦਾ ਕਿ ਗੁਰੂ ਜੀ ਦੀ ਇਤਨੀ ਵੱਡੀ ਸ਼ਖਸੀਅਤ, ਅਸੀਂ ਉਹਨਾਂ ਨੂੰ ਕਿਵੇਂ ਅੰਮ੍ਰਿਤ ਛਕਾ ਸਕਦੇ ਹਾਂ। ਗੁਰੂ ਪਾਤਸ਼ਾਹ ਸੰਬੋਧਨ ਹੋ ਕੇ ਕਹਿਣ ਲੱਗੇ ਕਿ ਨਹੀਂ ਭਾਈ ਦਇਆ ਸਿੰਘ ਜੀ, ਭਰਮ ਨਹੀਂ ਕਰਨਾ, ਇਸੇ ਗੱਲ ਨੂੰ ਤੇ ਹੁਣ ਖਤਮ ਕਰਨਾ, ਹੁਣ ਗੁਰਿਆਈ ਖਾਲਸੇ ਨੂੰ ਦੇਣ ਦਾ ਵਕਤ ਆ ਗਿਆ, ਹੁਣ ਸਰੀਰਕ ਤੌਰ ਦੇ ਉੱਪਰ ਗੁਰੂ ਪਦਵੀ ਨੂੰ ਖਤਮ ਕਰਨ ਦਾ ਵਕਤ ਆ ਗਿਆ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ, ਗੁਰੂ ਪਾਤਸ਼ਾਹ ਨੇ ਸੱਜਾ ਗੋਡਾ ਨਿਮਨ ਕਰਕੇ, ਖੱਬਾ ਗੋਡਾ ਉੱਚਾ ਕਰਕੇ ਬੈਠ ਕੇ ਵੀਰ ਆਸਨ ਹੋ ਕੇ ਪੰਜਾਂ ਦੇ ਕੋਲੋਂ ਦਾਤ ਪ੍ਰਾਪਤ ਕੀਤੀ। ਕਈ ਵਾਰੀ ਅੰਮ੍ਰਿਤ ਦੇ ਬਾਰੇ ਬੜੇ ਸਵਾਲ ਨੇ ਸਾਡੇ ਕੋਲ, ਸਭ ਤੋਂ ਵੱਡਾ ਇਹ ਸਵਾਲ ਹੁੰਦਾ ਕਿ ਰਾਤ ਨਹੀਂ ਰਹਿੰਦੀ ਸਾਡੇ ਕੋਲ, ਨਹੀਂ ਪਿਆਰਿਓ ਐਸੀ ਕੋਈ ਗੱਲ ਨਹੀਂ। ਜਾਂ ਕਈ ਵਾਰੀ ਇੰਝ ਵੀ ਕਹਿੰਦੇ ਅਸੀਂ ਕਿ ਜੀ ਮੈਂ ਤਾਂ ਪਾਠ ਰੋਜ਼ ਹੀ ਕਰਦਾ, ਫਿਰ ਅੰਮ੍ਰਿਤ ਦੀ ਕੀ ਲੋੜ ਹੈ। ਬਸ ਇਸ ਨੁਕਤੇ ਨੂੰ ਸਮਝ ਲੈਣਾ ਕਿ ਜੇ ਗੁਰੂ ਨੂੰ ਅੰਮ੍ਰਿਤ ਛਕਣ ਦੀ ਲੋੜ ਹੈ ਤਾਂ ਫਿਰ ਸਾਨੂੰ ਵੀ ਲੋੜ ਹੈ। ਬਸ ਇਸ ਤੋਂ ਬਾਅਦ ਹੋਰ ਕੋਈ ਸਵਾਲ ਨਹੀਂ ਹੋਣਾ ਚਾਹੀਦਾ। ਜੇ ਗੁਰੂ ਸਮਰੱਥ ਹੁੰਦਿਆਂ ਹੋਇਆ ਉਹਨਾਂ ਨੂੰ ਅੰਮ੍ਰਿਤ ਛਕਣ ਦੀ ਲੋੜ ਹੈ ਤਾਂ ਫਿਰ ਅਸੀਂ ਕੀ ਹਾਂ, ਅਸੀਂ ਤਾਂ ਉਹਨਾਂ ਦੇ ਕਿਣਕਾਂ ਮਾਤਰ ਵੀ ਨਹੀਂ ਹਾਂ। ਸਾਡੇ ਜਿਹੜੇ ਇਹ ਸਵਾਲ ਨੇ ਨਾ, ਇਹ ਕੇਵਲ ਆਪਣੇ ਮਨ ਨੂੰ ਸਮਝਾਉਣ ਦੇ ਖਾਤਰ, ਕੇਵਲ ਅਸੀਂ ਅੰਮ੍ਰਿਤ ਨਹੀਂ ਛਕਣਾ ਹੁੰਦਾ ਤਾਂ ਫਿਰ ਮਨ ਨੂੰ ਇਹ ਦਲੀਲਾਂ ਦੇ ਲੈਂਦੇ ਹਾਂ ਕਿ ਨਹੀਂ ਜੀ ਮੈਂ ਤਾਂ ਰਹਿਤ ਨਹੀਂ ਰੱਖ ਸਕਦਾ, ਮੇਰੇ ਕੋਲ ਇਹ ਗੱਲ ਨਹੀਂ ਹੋ ਸਕਣੀ, ਮੈਂ ਤਾਂ ਇਹ ਗੱਲ ਨਹੀਂ ਕਰ ਸਕਾਂਗਾ, ਅਤੇ ਫਿਰ ਅਸੀਂ ਐਸੀਆਂ ਗੱਲਾਂ ਕਰਦੇ ਹਾਂ। ਗੁਰੂ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਡੇ ਸਭ ਦੇ ਉੱਪਰ ਕਿਰਪਾ ਕਰਨ ਕਿ ਅਸੀਂ ਗੁਰੂ ਵਾਲੇ ਬਣੀਏ, ਇਹ ਅੰਮ੍ਰਿਤ ਦੀ ਦਾਤ ਨੂੰ ਪ੍ਰਾਪਤ ਕਰੀਏ ਅਤੇ ਗੁਰੂ ਦੀ ਖੁਸ਼ੀਆਂ ਦੇ ਪਾਤਰ ਬਣੀਏ। ਸੋ ਆਓ ਕੀਰਤਨ ਦੀ ਸਮਾਪਤੀ ਕਰਦੇ ਹਾਂ। ਇਹ ਵਿਸਾਖੀ ਦਾ ਜੋ ਦਿਹਾੜਾ ਸਾਡੇ ਖਾਲਸੇ ਵਾਸਤੇ ਹੈ, ਇਹ ਬਿਲਕੁਲ ਵੱਖਰਾ ਹੈ, ਕਿਉਂਕਿ ਲੋਕਾਂ ਲਈ ਵਿਸਾਖੀ ਹੈ ਮੌਜ ਮੇਲਾ, ਲੱਖਾਂ ਆਸ਼ਕਾਂ ਦੀ ਦਾਸਤਾਨ ਹੈ ਤੂੰ। ਕਿਸੇ ਮਾਹੀ ਨੇ
ਠੰਡੇ ਦੀ ਧਾਰ ਦੇ ਵਿੱਚੋਂ ਪੈਦਾ ਅੱਜ ਸੀ, ਨਵਾਂ ਜਹਾਨ ਕੀਤਾ ਅਤੇ ਵਿਸਾਖੀ ਵਾਲਾ ਦਿਨ ਸੀ। 1699 ਦੀ ਵਿਸਾਖੀ 30 ਮਾਰਚ ਨੂੰ ਸਤਿਗੁਰੂ ਪਾਤਸ਼ਾਹ ਨੇ ਗੁਰੂ ਸੰਗਤ ਕੀਨੀ ਖਾਲਸਾ ਮਨਮੁਖੀ ਦੀ ਵੇਲਾ, ਗੁਰੂ ਸੰਗਤ ਤੋਂ ਸਾਨੂੰ ਗੁਰੂ ਖਾਲਸਾ ਬਣਾਇਆ। ਸੋ ਸਤਿਗੁਰੂ ਰਹਿਮਤ ਕਰਨ ਅਸੀਂ ਸਾਰੇ ਹੀ ਗੁਰੂ ਵਾਲੇ ਬਣ ਕੇ ਗੁਰੂ ਤੋਂ ਖੁਸ਼ੀਆਂ ਪ੍ਰਾਪਤ ਕਰ ਸਕੀਏ, ਗੁਰੂ ਦੀ ਖੁਸ਼ੀਆਂ ਦੇ ਹੱਕਦਾਰ ਬਣ ਜਾਈਏ। ਆਓ ਬੜੀ ਪਿਆਰ ਨਾਲ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸ ਮੈਂ ਹਾਂ ਕਰੋ ਨਿਵਾਰ, ਖਾਲਸ ਮੈਂ ਹਾਂ ਕਰੋ ਨਿਵਾਰ, ਖਾਲਸਾ ਮੇਰੋ ਰੂਪ ਹੈ ਖਾਸ, ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਕਿ ਸਾਨੂੰ ਆਪਣਾ ਰੂਪ ਦੇ ਦਿੱਤਾ, ਆਪਣੇ ਵਰਗਾ ਬਣਾ ਲਿਆ। ਦੁਨੀਆਂ ਦੇ ਵਿੱਚ ਕੋਈ ਐਸਾ ਰਹਿਬਰ ਨਹੀਂ, ਕੋਈ ਐਸਾ ਆਗੂ ਨਹੀਂ ਕਿ ਜਿਹੜਾ ਆਪਣੇ ਸਿੱਖ ਨੂੰ, ਆਪਣੇ ਮੰਨਣ ਵਾਲੇ ਨੂੰ ਆਪਣੇ ਵਰਗਾ ਬਣਾ ਲਵੇ। ਇਹ ਗੁਰੂ ਦੀ ਵਡਿਆਈ ਹੈ। ਸੋ ਸਤਿਗੁਰੂ ਬਖਸ਼ਿਸ਼ ਕਰਨ, ਰਹਿਮਤ ਕਰਨ ਕਿ ਅਸੀਂ ਗੁਰੂ ਪਾਤਸ਼ਾਹ ਦੀ ਖੁਸ਼ੀਆਂ ਦੇ ਪਾਤਰ ਬਣ ਜਾਈਏ ਅਤੇ ਖੰਡੇ ਬਾਟੇ ਦੀ ਦਾਤ ਪ੍ਰਾਪਤ ਕਰਕੇ ਗੁਰੂ ਵਾਲੇ ਬਣ ਕੇ ਇਸ ਜੀਵਨ ਨੂੰ ਸਫਲ ਕਰ ਸਕੀ। ਆਹ ਤੁਮਰੀ ਜਾਣੀ ਨਾਨਕ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤੁਝੇ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਾਹਿਬ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ ਇੱਕ ਓਅੰਕਾਰ, ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਵਤੀ ਜੀ ਸਹਾਇ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ, ਦਸਵੀਂ ਪ੍ਰਥਮ ਭਗਵਤੀ ਸਿਮਰ ਕਿਆ ਗੁਰੂ ਨਾਨਕ ਨੇ ਧਿਆਏ, ਫਿਰੰਗਤ ਗੁਰ ਤੇ ਅਮਰਦਾਸ ਰਾਮਦਾਸਿਓ ਸਹਾਇ, ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈ ਆਏ ਜਿਸ ਡਿੱਠੇ ਸਤੁਕ ਜਾਏ, ਤੇਗ ਬਹਾਦਰ ਸਿਮਰਿਆ ਕਰਨ ਹੁਣ ਦਿਆਵੇ ਧਾਏ, ਸਭ ਥਾਈ ਹੋਈ ਸਹਾਇ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਈ ਸਹਾਇ, ਦਸਾਂ ਪਾਤਸ਼ਾਹ ਦੀ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰਕੇ ਬੋਲੋ ਜੀ, ਪੰਜਾਂ ਪਿਆਰਿਆਂ ਚੌਹ ਸਾਹਿਬਜ਼ਾਦਿਆਂ 40 ਮੁਕਤਿਆਂ ਅੱਠੀਆਂ ਜਪੀਆਂ ਤਪੀਆਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅਨਜ ਕੀਤਾ, ਤਿਨਾਂ ਪਿਆਰਾਂ ਸਿਆਂ ਦੀ ਕਮਾਈ ਦਾ ਧਿਆਨ ਧਰਕੇ ਬੋਲੋ ਜੀ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਚੀਜ਼ ਦਿੱਤੇ ਬੰਦ ਬੰਦ ਕਟਾਏ, ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਖੋਪੜੀਆਂ ਲੁਹਾਈਆਂ, ਸਿੱਖੀ ਸਿਦਕ ਕੇਸਾਂ ਸਵਾਸਾਂ ਸਿੰਘ ਨਿਭਾਇਆ ਧਰਮ ਨਹੀਂ ਹਾਰਿਆ, ਤਿਨਾਂ ਪਿਆਰਿਆਂ ਸਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰਕੇ ਬੋਲੋ ਜੀ, ਪੰਜਾਂ ਤਖਤਾਂ ਸਰਬੱਤ ਗੁਰਦੁਆਰਾਂ ਦਾ ਧਿਆਨ ਧਰਕੇ ਬੋਲੋ ਜੀ, ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਚਿਤਿਆਵੇ ਚਿਤਿਆਵਨ ਕਾ ਸਤਿਕਾ ਸਰਬ ਸਕੋਏ, ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ ਰਿਆਇਤ, ਦੇਖ ਦੇਖ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ, ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ, ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ, ਸਿੱਖਾਂ ਦਾ ਮਾਨ ਨੀਵਾ, ਮਤ ਉੱਚੀ, ਮੱਤ ਕੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਇਕ ਤਾਰ ਪਿਤਾ ਜੀਓ, ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਨੂੰ ਪਿਆਰੇ ਪੰਥ ਵਿਛੋੜਿਆ ਗਿਆ ਹੈ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀ ਦਾ ਸੇਵਾ ਸੰਭਾਲ ਦਾਨ, ਪਿਆਰੇ ਖਾਲਸਾ ਜੀ ਨੂੰ ਬਖਸ਼ ਕਰਨਾ, ਹੇ ਨਿਵਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ ਗਰੀਬ ਨਿਵਾਜ ਪਾਤਸ਼ਾਹੋ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ, ਆਪ ਜੀ ਵੱਲੋਂ ਬਖਸ਼ਿਸ਼ ਕੀਤਾ ਹੋਇਆ ਖਾਲਸੇ ਦਾ ਸਾਜਨਾ ਦੇ ਵਿਸਾਖੀ ਦਾ ਦਿਹਾੜਾ ਸਮੂਹ ਸੰਗਤਾਂ ਵੱਲੋਂ ਪਿਆਰ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਗਰੀਬ ਨਿਵਾਜ ਪਾਤਸ਼ਾਹੋ, ਪਰਸੋਂ ਦੇ ਰੋਜ਼ ਤੋਂ ਆਪ ਜੀ ਕੀ ਅਕਾਲੀ ਬਾਣੀ
ਧੁਰਕੀ ਬਾਣੀ ਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਸਨ, ਸੰਪੂਰਨਤਾ ਹੋਈ ਹੈ। ਉਪਰੰਤ ਆਸਾ ਜੀ ਕੀ ਵਾਰ ਦੇ ਕੀਰਤਨ, ਸ਼ਬਦ ਕੀਰਤਨ, ਸੁਖਮਣੀ ਸਾਹਿਬ ਜੀ ਦੇ ਪਾਠ, ਇਤਿਹਾਸ ਦੀ ਵਿਚਾਰ, ਛੇ ਪੁੜੀ ਅਨੰਦ ਸਾਹਿਬ ਜੀ ਕੇ ਪਾਠ ਹੋਏ ਨੇ, ਅੱਖਰਵਾਦ ਦਾ ਘਾਟਾ ਪੁਲਚਕ ਮਾਫ਼ ਕਰਨਾ, ਭਰੀ ਸੋਈ ਬਾਣੀ ਸੱਚਖੰਡ ਵਿਖੇ ਪ੍ਰਵਾਨ ਕਰਨੀ, ਹੋਈਆਂ ਪੁੱਲਾਂ ਦੀ ਖਿਮਾ ਬਖਸ਼ ਕਰਨਾ, ਆਈ ਸੰਗਤ ਦੀ ਹਾਜ਼ਰੀ ਦਾ ਤੇ ਪ੍ਰਵਾਨ ਕਰਨੀ, ਦਰੋ ਕਰੋ ਨਾਮ ਜਿੰਦਾ ਤਾਂ ਬਖਸ਼ ਕਰਕੇ ਨਿਹਾਲ ਕਰਨਾ ਵੀ ਨਿਵਾਜ ਪਾਤਸ਼ਾਹ ਹੋ। ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਪਾਈ, ਜਿਸ ਸਿਮਰਤ ਸੁਖ ਪਾਈ ਹੈ ਸਭ ਤਿਖਾ ਬੁਝਾਈ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਕਿਰਪਾ ਕਰਨੀ ਸਰਬੱਤ ਸੰਗਤ ਦੇ ਸਿਰ ਤੇ ਮੇਰਾ ਭਰਿਆ ਹੱਥ ਰੱਖਣਾ, ਸਰਬੱਤ ਨੂੰ ਦਰੋ ਕਰੋ ਨਾਮ ਦੀਆਂ ਦਾਤਾਂ ਬਖਸ਼ ਕਰਕੇ ਨਿਹਾਲ ਕਰਨਾ, ਸਰਬੱਤ ਨੂੰ ਕਿਰਪਾ ਕਰਕੇ ਬਖਸ਼ਿਸ਼ ਕਰਨੀ, ਸਰਬੱਤ ਨੂੰ ਅੰਮ੍ਰਿਤਧਾਰੀ ਹੋਣ ਦਾ ਬਲ ਬਖਸ਼ਿਸ਼ ਕਰਨਾ, ਕਿਰਪਾ ਕਰਨੀ ਸਰਬੱਤ ਪਰਿਵਾਰ ਨੂੰ ਚੜ੍ਹਦੀਆਂ ਕਲਾ ਖੁਸ਼ੀਆਂ ਸਦਾ ਆਨੰਦ ਬਖਸ਼ਿਸ਼ ਕਰਨਾ, ਗਰੀਬ ਨਿਵਾਜ ਪਾਤਸ਼ਾਹ ਹੋ। ਆਪ ਜੀ ਕਹਿ ਹਜ਼ੂਰ ਅਰਦਾਸ ਬੇਨਤੀ ਹੈ, ਸੇਵਕ ਪਰਿਵਾਰਾਂ ਵੱਲੋਂ ਬੇਅੰਤ ਮਾਇਆ ਭੇਟਾ ਹਾਜ਼ਰ ਹੋਈ ਹੈ। ਜਸਵੀਰ ਸਿੰਘ ਅਤੇ ਦਲਜੀਤ ਸਿੰਘ, ਗਜਿੰਦਰ ਸਿੰਘ, ਰੇਤੂ ਸਿੰਘ, ਹਰਿੰਦਰਪਾਲ ਸਿੰਘ ਨਾਗੀ, ਜਸਲੀਨ ਕੌਰ ਚੌਧਰੀ ਪਰਿਵਾਰ, ਰੁਪਿੰਦਰ ਕੌਰ ਅਤੇ ਹਰਮਿੰਦਰ ਸਿੰਘ, ਬਲਵਿੰਦਰ ਸਿੰਘ, ਰਮੇਸ਼ ਸਿੰਘ ਅਤੇ ਸੁਸ਼ਨ ਸਿੰਘ, ਅਰਵਿੰਦਰ ਕੌਰ, ਪ੍ਰੀਤਮ ਸਿੰਘ ਅਤੇ ਬਲਜੀਤ ਕੌਰ, ਸਰਬਜੀਤ ਸਿੰਘ ਅਤੇ ਰਿਮੀ ਨਰੂਲਾ, ਕਰੀਨ ਕੌਰ, ਕਰਨਦੀਪ ਸਿੰਘ, ਕੁਲਜੀਤ ਕੌਰ, ਰੌਣਕ ਸਿੰਘ ਕਲਸ਼ੀ, ਮਹਿੰਦਰ ਸਿੰਘ ਪੱਡਾ, ਬਚਨ ਕੌਰ ਨਾਗੀ, ਅਮਰਪ੍ਰੀਤ ਢਿੱਲੋਂ ਅਤੇ ਕੁਲਵੀਰ ਢਿੱਲੋਂ, ਨਮਿਤਾ ਪਾਲ, ਮਨਿੰਦਰ ਪਾਲ ਗੁਰਬਲ, ਮਨਿੰਦਰ ਸਿੰਘ, ਨਵਦੀਪ ਕੌਰ, ਰਣਜੀਤ ਸਿੰਘ, ਰਾਜ ਕਾਮਰੀ, ਸਿਕੰਦਰ ਅਬੇ, ਉਦੇ ਅਤੇ ਇਨਾਇਤ ਵਿਰਕ, ਸੇਵਕ ਪਰਿਵਾਰਾਂ ਵੱਲੋਂ ਬਖਸ਼ਿਸ਼ ਕੀਤੇ ਖਜ਼ਾਨੇ ਚੋਂ ਮਾਇਆ ਭੇਟਾ ਹਾਜ਼ਰ ਹੋਈ ਹੈ। ਸਰਬੱਤ ਦੇ ਕਾਰਜ ਰਾਸ ਕਰਨੇ, ਪਰਿਵਾਰਾਂ ਅੰਦਰ ਸੁੱਖ ਸ਼ਾਂਤੀ ਵਰਤਾਉਣੀ, ਚੌਧਰੀ ਪਰਿਵਾਰ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀ ਕਰਦੇ ਹਨ, ਗਜਿੰਦਰ ਸਿੰਘ ਅਤੇ ਰੇਤੂ ਸਿੰਘ ਪਰਿਵਾਰ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀ ਕਰਦੇ ਹਨ, ਪਵਨ ਸਾਨੀ ਦੇ ਅਰੋਗਤਾ ਲਈ ਅਰਦਾਸ ਬੇਨਤੀ ਕਰਦੇ ਹਨ, ਰਵਿੰਦਰ ਕੌਰ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀ ਕਰਦੇ ਹਨ, ਮਹਿੰਦਰ ਸਿੰਘ ਪੱਡਾ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀ ਕਰਦੇ ਹਨ, ਬਚਨ ਕੌਰ ਨਾਗੀ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਦੇ ਹਨ, ਅੰਗਦ ਪਾਲ ਸਿੰਘ ਅਤੇ ਨਿਮਿਤਾ ਪਾਲ ਆਪਣੀ ਨਾਨੀ ਪ੍ਰੀਤਮ ਸਿੰਘ ਵੇਦ ਯਾਦ ਵਿੱਚ ਅਰਦਾਸ ਬੇਨਤੀ ਕਰਦੇ ਹਨ, ਮਨਿੰਦਰ ਪਾਲ ਬਲ ਅਤੇ ਪਰਿਵਾਰ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀ ਕਰਦੇ ਹਨ, ਅਕਸ਼ੇ ਭਾਵਰੀ ਦੇ ਜਨਮ ਦਿਨ ਦੀ ਅਰਦਾਸ ਬੇਨਤੀ ਹੈ। ਧੰਨ ਧੰਨ ਗਰੀਬ ਨਿਵਾਜ ਪਾਤਸ਼ਾਹ ਸਰਬੱਤ ਦੀਆਂ ਅਰਦਾਸਾਂ ਦਰ ਕਬੂਲ ਕਰਨੀਆਂ, ਸਰਬੱਤ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਦੀਆਂ ਦਾਤਾਂ ਬਖਸ਼ ਕਰਨੀਆਂ, ਗਰੀਬ ਨਿਵਾਜ ਪਾਤਸ਼ਾਹ ਹੋ। ਨਿਸ਼ਾਨ ਸਾਹਿਬ ਦੀ ਸੇਵਾ ਸਰਦਾਰ ਸਤਨਾਮ ਸਿੰਘ ਪਰਿਵਾਰ ਅਤੇ ਸਰਦਾਰ ਅਮਰੀਕ ਸਿੰਘ ਪਰਿਵਾਰ ਵੱਲੋਂ ਹੋਈ ਹੈ, ਗਰੀਬ ਨਿਵਾਜ ਪਾਤਸ਼ਾਹ ਹੋ, ਜਿਨ੍ਹਾਂ ਭਾਵਨਾ ਕਰਕੇ ਸੇਵਾ ਕੀਤੀ ਹੈ, ਸੇਵਾ ਥਾਂ ਪਾਉਣੀ, ਦਰੋ ਕਰੋ ਨਾਮ ਦੀਆਂ ਦਾਤਾਂ ਬਖਸ਼ ਕਰਨੀਆਂ, ਲਾਗ ਤੇ ਦੀਵਾਨ ਰਹੇ, ਚੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਧੰਨ ਧੰਨ ਗਰੀਬ ਨਿਵਾਜ ਪਾਤਸ਼ਾਹ ਹੋ। ਆਪ ਜੀ ਕੇ ਇਹ ਨਿਸ਼ਾਨ ਹਮੇਸ਼ਾ ਸੰਸਾਰ ਦੇ ਉੱਪਰ ਝੁਲਦੇ ਰਹਿਣ, ਕਿਰਪਾ ਕਰਨੀ ਬਖਸ਼ਿਸ਼ ਕਰਨੀ, ਸਰਬੱਤ ਸੰਗਤ ਦੇ ਸਿਰ ਤੇ ਮੇਰਾ ਪਰ ਹੱਥ ਰੱਖਣਾ। ਆਪ ਜੀ ਕਹਿ ਚੁੱਕ ਕੜਾ ਪ੍ਰਸ਼ਾਦ ਜੀ ਦੇ ਹਾਜ਼ਰ ਹਾਜ਼ਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਸੰਗਤ ਸਿੰਘ ਲਾਇਕ ਹੋਵੇ, ਜੋ ਜੀ ਛਕੇ ਆਪ ਜੀ ਕਾ ਨਾਮ ਜਪੇ ਕਲਾ ਆਪ ਜੀ ਕੇ ਨਾਮ ਜੀ ਕੀ ਵਰਤੇ, ਪਾਵਨ ਪਵਿੱਤਰ ਹੁਕਮ ਨਾਮੇ ਬਖਸ਼ ਕਰਕੇ ਸੰਗਤਾਂ ਨਿਹਾਲ ਕਰੋ, ਸਹੀ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆ ਗਿਆ ਪਈ ਆਕਾਲ ਕੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਬਾਣਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾ ਕੀ, ਜੋ ਪ੍ਰਭ ਕੋ ਮਿਲ ਬੋਚ ਹੈ ਖੋਲ ਸ਼ਬਦ, ਰਾਜ ਕਰੇਗਾ ਖਾਲਸਾ ਪਾਰ ਹੋਏ ਸਾ ਮਿਲੇਂਗੇ ਬਚੇ ਸ਼ਰਨ ਜੋ, ਪਾਰ ਹੋਏ ਸਾ ਮਿਲੇਂਗੇ ਬਚੇ ਸ਼ਰਨ। ਬੋਲੇ ਸੋਨਿਹਾਲ ਸ੍ਰੀ ਅਕਾਲ, ਬੋਲੇ ਸੋਨਿਹਾਲ ਸ੍ਰੀ ਅਕਾਲ, ਬੋਲੇ ਸੋਨਿਹਾਲ।
ਤੇ ਜਿਹੜਾ ਸਰਬੱਤ ਦਾ ਭਲਾ ਗੁਰੂ ਨੇ ਸਿੱਖੀ ਨੂੰ ਬਖਸ਼ਿਆ ਉਸਦਾ ਲਿਵਿੰਗ ਐਗਜ਼ਾਮਪਲ ਹੈ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ, ਤੁਧਿਆ ਗਿਰਦਾਸ ਹਮਾਰੇ ਜੀਓ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ, ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ, ਸ਼੍ਰੀ ਭਗਵਤੀ ਜੀ ਸਹਾਇ, ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ, ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰੰਗਤ ਗੁਰਤੀ ਅਮਰਦਾਸ ਰਾਮ ਦਾਸਿਆਂ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਾਏ ਸ੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿੱਟੇ ਸਤਿਗੁਰ ਜਾਏ, ਤੇਗ ਬਹਾਦਰ ਸਿਮਰਿਆ ਕਰਨ ਹੁਣ ਜਾਵੇ, ਧਾਏ ਸਭ ਥਾਈਂ ਹੋਈ ਸਹਾਇ, ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਈ ਸਹਾਇ, ਦਸਾਂ ਪਾਤਸ਼ਾਹ ਦੀ ਜੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰਕੇ ਬੋਲੋ ਜੀ, ਪੰਜਾਂ ਪਿਆਰਾਂ ਚੋਂ ਸਾਹਿਬਜ਼ਾਦਿਆਂ 40 ਮੁਕਤੀਆਂ ਹੱਟੀਆਂ ਜਪੀ ਤੱਪੀ ਨਾਮ ਜਪਿਆ, ਵੰਡ ਛਕਿਆ ਦੇਖ ਚਲਾਈ, ਤੇਗ ਵਾਹੀ ਦੇਖ ਕੇ ਅਨਿਠ ਕੀਤਾ, ਤਿੰਨਾਂ ਪਿਆਰਾ ਚਰਨ ਦੀ ਪਵਿੱਤਰ ਕੁਆਈ ਦਾ ਧਿਆਨ ਧਰਕੇ ਬੋਲੋ ਜੀ, ਜਿਨ੍ਹਾਂ ਸਿੰਘਾਂ ਸਿੰਘ ਨੇ ਧਰਮ ਹੇਤ ਸੀ ਦਿੱਤੇ ਬੰਦ ਬੰਦ ਕਟਾਏ ਚ ਰੱਖਣੀਆਂ, ਤੇ ਚੜਿਆਰ ਨਾਲ ਚਰਾਏ ਕੇ ਖੋਪੀਆਂ ਲੁਹਾਈਆਂ, ਸਿੱਖੀ ਸਦੇ ਕੇਸਾਂ ਸਵਾਸਾਂ ਸਿੰਘ ਨਿਭਾਇਆ, ਧਰਮ ਨਹੀਂ ਹਾਰਿਆ ਤਿੰਨਾਂ ਪਿਆਰਿਆਂ ਚਾਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰਕੇ ਬੋਲੋ ਜੀ, ਪੰਜਾਂ ਤਖਤਾਂ ਸਰਬੱਤ ਗੁਰਦੁਆਰਾਂ ਦਾ ਧਿਆਨ ਧਰਕੇ ਬੋਲੋ ਜੀ, ਪ੍ਰਿਥਵੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਿਆਵੇ, ਚਿਤਿਆਵਨ ਕਾ ਸਤਿਕਾਰ ਸਰਬ ਸੋ ਕੋਈ ਜਾ ਜਾ, ਗੁਰੂ ਖਾਲਸਾ ਜੀ ਸਾਹਿਬ ਤਾਂ ਤਾਂ ਰੱਛਾ ਰਿਹਾ, ਦੇਖਦੇ ਫਤਿਹ ਬਿਰਧ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ,
ਸਿੱਖਾਂ ਨੂੰ ਸਿੱਖੀ ਦਾਨ, ਕੇਸ਼ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨ ਅਸਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਇਸ਼ਨਾਨ, ਚੌਂਕੀਆਂ ਝੰਡੇ ਪੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ, ਖਾਲਸਾ ਜੀ ਕੇ ਬੋਲ ਵਾਲੇ ਬਲੋ ਜੀ। ਸਿੱਖਾਂ ਦਾ ਮਾਨ ਨਿਯਮਾਂ ਮਤ ਉੱਚੀ ਮਤ ਕੇ ਰੱਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਨ, ਤਾਣੇ ਦੇ ਤਾਣੇ, ਓਟਿਆਂ ਦੀ ਓਟਿਆਸਰਿਆਂ ਦੇ ਅਸਰ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਧੰਨ ਧੰਨ ਦਸਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਜੀਓ, ਆਪ ਜੀ ਵੱਲੋਂ ਬਖਸ਼ਿਸ਼ ਕੀਤਾ ਹੋਇਆ ਨਿਸ਼ਾਨ ਸਾਹਿਬ ਗਰੀਬ ਨਿਵਾਜ ਪਾਤਸ਼ਾਹ ਹੋ, ਗਾਵ ਤੇ ਸੁਜਾਨ ਰਹੇ, ਲਾਗ ਤੇ ਦੀਵਾਨ ਰਹੇ, ਝੂਲ ਤੇ ਨਿਸ਼ਾਨ ਰਹੇ, ਪੰਥ ਮਹਾਰਾਜ ਕੇ, ਧੰਨ ਧੰਨ ਗਰੀਬ ਨਿਵਾਜ ਪਾਤਸ਼ਾਹ ਹੋ, ਆਪ ਜੀ ਨੂੰ ਬਖਸ਼ਿਸ਼ ਕੀਤਾ ਹੋਇਆ ਨਿਸ਼ਾਨ ਹਮੇਸ਼ਾ ਝੁਲਦਾ ਰਹੇ, ਕਿਰਪਾ ਕਰਨੀ ਸਰਬੱਤ ਸੰਗਤ ਨੂੰ ਚੜ੍ਹਦੀਆਂ ਕਲਾਂ ਖੁਸ਼ੀਆਂ ਬਖਸ਼ ਕਰਕੇ ਨਿਹਾਲ ਕਰਨਾ, ਕਿਰਪਾ ਕਰੋ ਪਾਵਨ ਪਵਿੱਤਰ ਨਿਸ਼ਾਨ ਸਾਹਿਬ ਨੂੰ ਚੜ੍ਹਾਉਣ ਦੀ ਆਗਿਆ ਬਖਸ਼ ਕਰੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਬੋਲੇ ਸੋਨਿਹਾਰ। ਜਪੋ ਸਤ ਨਾਮ ਸਤ ਨਾਮ ਸਤ ਨਾਮ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤ ਨਾਮ ਸਤ ਨਾਮ ਸਤ ਨਾਮ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤ ਨਾਮ ਸਤ ਨਾਮ ਸਤ ਨਾਮ ਜੀ, ਜਪੋ ਸਤ ਨਾਮ ਸਤ ਨਾਮ ਸਤ ਨਾਮ ਜੀ। ਸਤ ਨਾਮ ਸਤ ਨਾਮ ਸਤ ਨਾਮ ਜੀ, ਵਾਹਿਗੁਰੂ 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 ਜੀ। ਜਪੋ ਸਤ ਨਾਮ ਸਤ ਨਾਮ ਸਤ ਨਾਮ ਜੀ, ਉੱਪਰ ਖਿੱਚੋ ਥੋੜ੍ਹਾ ਜਿਹਾ। ਜਪੋ ਸਤ ਨਾਮ ਸਤ ਨਾਮ ਸਤ ਨਾਮ ਜੀ, ਖਿੱਚੋ ਜੀ। ਜਪੋ ਸਤ ਨਾਮ ਸਤ ਨਾਮ ਸਤ ਨਾਮ ਜੀ, ਬੋਲੇ ਸੋਨਿਹਾਰ। ਬੋਲੇ ਸੋਨਿਹਾਰ, ਬੋਲੇ ਸੋਨਿਹਾਰ, ਬੋਲੇ ਸੋਨਿਹਾਰ, ਸ੍ਰੀ ਅਕਾਲ। ਪੰਥ ਕੀ ਜੀਤ, ਪੰਥ ਕੀ ਜੀਤ, ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ, ਰਾਜ ਕਰੇਗਾ ਰਾਜ ਕਰੇਗਾ, ਬੋਲੇ ਸੋਨਿਹਾਰ।